ਸਾਹਿਬਿਓ ਹਉ ਆਇਆ ਦੂਰੋ ਚੱਲ ਕੇ ਮੈਂ ਤੱਕੀ ਤਾ ਸ਼ਰਨਾਏ ਜਿਓ ਮੈਂ ਆਸਾ ਰੱਖੀ ਜਸ ਮੈਂ ਮੇਰਾ ਸਭ ਦੁੱਖ ਗਵਾਏ ਜਿਓ ਸੋ ਕਹਾ ਟਲ ਗੁਰ ਸੇਵੀਐ ਸਹਿਜ ਸੁਭਾਏ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਟੋਡੀ ਮਹੱਲਾ ਪੰਜਨਾ ਮਾਈ ਮੇਰੇ ਮਨ ਕੋ ਸੁਖ ਕੋਟ ਆਨੰਦ ਰਾਜ ਸੁਖ ਭੁਗਵੈ ਹਰ ਸਿਮਰਤ ਬਿਨਸੈ ਸਭ ਦੁੱਖ ਮਾਈ ਮੇਰੇ ਮਨ ਕੋ ਸੁਖ ਕੋਟ ਆਨੰਦ ਰਾਜ ਸੁਖ ਭੁਗਵੈ ਹਰ ਸਿਮਰਤ ਬਿਨ ਸਹਿ ਸਭ ਦੁੱਖ ਰਹਾਉ ਕੋਟ ਜਨਮ ਕੇ ਦਿਲ ਵਿਖ ਨਾਸਹਿ ਸਿਮਰਤ ਪਾਵਨ ਤਨ ਮਨ ਸੁਖ ਦੇਖ ਸਰੂਪ ਪੂਰਨ ਪਈਆਸਾ ਦਰਸ਼ਨ ਪੇਟਤ ਉਤਰੀ ਭੁੱਖ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਤੇਨ ਪਾਰ ਜਾਤ ਹਰ ਹਰ ਰੁੱਖ ਨਾਨਕ ਸਰਣ ਗਈ ਸੁਖ ਸਾਗਰ ਜਨਮ ਮਰਨ ਫਿਰ ਗਰਭ ਨਾ ਦੁੱਖ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਦੇਨ ਪਾਰ ਜਾਤ ਹਰ ਹਰ ਰੁੱਖ ਨਾਨਕ ਸਰਣ ਗਈ ਸੁਖ ਸਾਗਰ ਜਨਮ ਮਰਨ ਫਿਰ ਗਰਭ ਨਾ ਦੁੱਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਠ ਕਰਾਂ ਮੈਂ ਕੰਮ ਕਰਨ ਦੀ ਸਾਧ ਸੰਗਤ ਜੀ ਆਗਿਆ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓ ਅਹੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਆਕਾਸ਼ ਮੂਰਤ ਆਯੁਨੀ ਸਹਿਜੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਹੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨ ਹੋਈ ਜੇ ਸੋਚੀ ਰਖਵਾਰ ਚੁੱਪੈ ਚੁੱਪ ਨ ਹੋਈ ਜੇ ਲਾਇ ਰਹਾ ਲਿਪਤਾਰ ਭੁੱਖਿਆ ਭੁੱਖ ਨ ਉਤਰੀ ਜੇ ਮੰਨਾ ਬੁੜਿਆ ਭਾਰ ਸਹਿ ਸਿਆਣਪ ਲਗ ਹੋਏ ਤਾਂ ਇੱਕ ਤਾਂ ਚੱਲੇ ਨਾਲ ਕਿਸ ਚਾਰਾ ਹੋਈਏ ਫਿਰ ਪੂਰੇ ਟੁੱਟੇ ਪਾਲ ਹੁਕਮ ਚਾਹੀ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਚਾਹੀ ਹੁਕਮੀ ਹੋਵਨ ਜੀ ਹੁਕਮ ਲੈ ਬੜਿਆਈ ਹੁਕਮ
ਮੇਰੀ ਕੋਈ ਤਾਕੀ ਚ ਹੁਕ ਮੈਂ ਲਿਖ ਦੁੱਖ ਸੁਖ ਪਾਈਏ ਇਕ ਨਾ ਹੁਕਮੀ ਬਖਸ਼ੀ ਸਾ ਲਿਖ ਹੁਕ ਮੈਂ ਸਦਾ ਕੋ ਪਾਈਏ ਹੁਕ ਮੈਂ ਅੰਦਰ ਸਭ ਕੋ ਬਾਹਰ ਹੁਕ ਨਾ ਕੋਈ ਨਾਨਕ ਹੁਕ ਮੈਂ ਜੇ ਜੈ ਤਾ ਹੁਕ ਮੈਂ ਕਹੇ ਨਾ ਕੋਈ ਗਾਵੇ ਕੋ ਤਾਣ ਹੋਵੇ ਵੈਸੇ ਤਾਣ ਗਾਵੇ ਕੋ ਦਾਲ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਕਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਵੇ ਗਾਵੇ ਕੋ ਜਾਪ ਕੈ ਦਿਸੈ ਦੂਰ ਗਾਵੇ ਕੋ ਵੇਖੇ ਹਰ ਰਾਮ ਦੂਰ ਕਠਨਾ ਕਠੀ ਨ ਆਵੇ ਟੋਟ ਕਾਜ ਕਾਜ ਕਰੀ ਹੋਰ ਕੋਈ ਮੋਟ ਮੋਟ ਦੇਦਾ ਦੇਖ ਲੈ ਕੇ ਥੱਕ ਪਾਏ ਜੁਗਾ ਜੁਗੰਦਰ ਹਾਏ ਖਾਏ ਅੰਮ੍ਰਿਤ ਬੇਲਾ ਸੱਚ ਨਾਮ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਗਰੀ ਮੋਖ ਦੁਆਰ ਨਾਨਕ ਕੇ ਵਹਿ ਜਾਣੀਏ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਗੀਤਾ ਨਾ ਹੋਏ ਆਵੇ ਆਮ ਨਿਰੰਜਨ ਸੋਏ ਜਿਸੇ ਯਾਰ ਕਿਵਾਇਆ ਮਾਨ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰੱਖੇ ਭਾਉ ਦੁੱਖ ਮਰ ਹਰ ਸੁਖ ਘਰ ਰਹਿ ਜਾਏ ਗੁਰਮੁਖ ਨਾਨਕ ਗੁਰਮੁਖ ਵੇਦਮ ਗੁਰਮੁਖ ਰਿਹਾ ਸਮਾਈ ਗੁਰੀ ਸਰਬਰ ਗੁਰ ਪਰਮਾ ਕਰ ਪਾਰਵਤੀ ਮਾਈ ਜੇ ਹੋ ਜਾਣਾ ਆਪਣਾ ਨਾਨੀ ਕਹਿਣਾ ਕਦ ਨ ਜਾਈ ਗੁਰਾਂ ਇਤ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਸਿਰ ਨ ਜਾਈ ਗੁਰਾਂ ਇਕ ਦੇ ਜਾਈ ਸਭਨਾ ਜੀਆਂ ਕਾ ਇਕ ਦਾਤਾ ਮੇਰੇ ਘਰ ਕੇ ਪਾਸ ਨਹੀਂ ਰਹਿੰਦੇ ਸਾਹਮਣੇ।